ਡਰਦਾ ਵੀ ਨਹੀਂ ਹਾਂ ਵੈਟ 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 ਹਾਂ ਇਹ ਵੀ ਕਾਮ ਭਵਾਲਿਆ ਮਾਰ ਭਵਾਲਿਆ ਮਾਰ ਗਏ ਬੀਆ ਬੈਠੇ ਗਏ ਦਿਲ ਕੋ ਦਸੈ ਨੀ ਕਈ ਦਫਾ ਦਿਲ ਕੋ ਦਸੈ ਨੀ ਕਈ ਦਫਾ ਗਲਾ ਨਾ ਅਸਲਾਮੁ ਅਲੈਕੁਮ ਵਰਹਮਤੁਲਲਾਹ ਵਬਰਕਾਤੁ ਅਸਮਾ ਦਰਸ਼ਨ ਦਸਤੀ ਤੁਹਾਡੇ ਨਾਲ ਮੁਖਾਤਬ ਹੈ ਇੱਕ ਨਵੇਂ ਵਿਲਾਗ ਦੇ ਨਾਲ ਤੁਸੀਂ ਇਹਦੇ ਪਰ ਯੂਟਿਊਬ ਚੈਨਲ ਦਸਤੀ ਰੰਗ ਦੋਸਤੋ ਕੀ ਹਾਲ ਹੈ ਉਮੀਦ ਕਰਾਂ ਬਿਲਕੁਲ ਠੀਕ ਹੋ ਸੋ ਤਕੜੇ ਹੋ ਸੋ ਨਾਲ ਤਾਜ਼ੇ ਵੀ ਹੋ ਸੋ ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ ਆਬਾਦ ਅਤੇ ਸ਼ਾਦ ਰਹੋ ਤੁਹਾਨੂੰ ਜਿਵੇਂ ਕਿ ਪਤਾ ਹੈ 2021 ਲੱਗ ਚੁੱਕੇ ਨਵਾਂ ਸਾਲ ਲੱਗ ਚੁੱਕੇ ਅੱਲਾਹ ਤਾਲਾ ਹਰ ਮੁਸਲਮਾਨ ਕੋ ਆਪਣੀ ਹਫਜ਼ ਵ ਅਮਾਨ 'ਚ ਰੱਖੇ ਇਮਾਨ ਵਾਲੀ ਜ਼ਿੰਦਗੀ ਦੇਵੇ ਸੁਣਾਓ ਹਾਲ ਸਰਦੀ ਹੈ ਜਾਂ ਕਹਿਣਾ ਦੋਸਤੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਅਸਾਂ ਜੁਲਦੇ ਪਏ ਹੈ ਜਾਣੀ ਪਹਿਚਾਣੀ ਸ਼ਖਸੀਅਤ ਸੋਸ਼ਲ ਮੀਡੀਆ 'ਤੇ ਵਾਇਰਲ ਤੁਸਾਂ ਵਿੱਚੋਂ ਵਾਕਿਆ ਸੁਣਿਆ ਹੋ ਸੀ ਵਿੱਲੇ ਮੁੰਡੇ ਵਾਲਾ ਜੈ ਵਿੱਲੇ ਮੁੰਡੇ ਕੋ ਵਾਇਰਲ ਵੀ ਕੀਤੇ ਔਰ ਬੇਨਕਾਬ ਵੀ ਕੀਤੇ ਵਿੱਲੇ ਮੁੰਡੇ ਸਾਰੇ ਡੀ ਜੀ ਖਾਨ ਵਾਲੀਆਂ ਬਾਰੇ ਵੀਡੀਓ ਬਣਾਈ ਹੈ ਹੁਕਮ ਬੇਨਕਾਬ ਕਰਨ ਵਾਸਤੇ ਫੈਜ਼ ਖਾਨ ਦਸਤੀ ਜੈ ਪਹਿਲੀ ਵੀਡੀਓ ਬਣਾਈ ਹੈ ਵਾਇਰਲ ਕੀਤਾ ਕਿ ਸਾਰੇ ਡੀ ਜੀ ਖਾਨ ਵਾਲੀਆਂ ਬਾਰੇ ਵੀਡੀਓ ਗਲਤ ਬਣਾਈ ਹੈ ਲਿਹਾਜ਼ਾ ਕੋ ਇਹ ਨਾ ਕਰਨਾ ਚਾਹੀਦਾ ਉਹ ਸ਼ਖਸੀਅਤ ਕੋ ਜੋ ਮਿਲਦੇ ਹੈ ਉਹੀ ਦੀ ਜਾ 'ਤੇ ਉਹਦੇ ਭਤਰੀਜੇ ਦੀ ਆਈ ਸ਼ਾਦੀ ਉਹ ਇਨਵਾਈਟ ਕੀਤੇ ਔਰ ਇੱਕ ਬੀਵੀ ਸ਼ਖਸੀਅਤ ਆਉਂਦੀ ਪਈ ਹੈ ਸਾਡੇ ਇਲਾਕੇ ਦਿਹਾਤ 'ਤੇ ਸ਼ਾਦੀ ਕਿਵੇਂ ਥੀਂਦੀ ਹੈ ਔਰ ਸਰਦਾਰਾਂ ਦਾ ਕਿਵੇਂ ਇਸਤਕਬਾਲ ਕੀਤਾ ਵੇਂਦੇ ਕਿੰਝਾ ਮਾਹੌਲ ਹੁੰਦੇ ਕਿੰਝੇ ਮਹਿਮਾਨ ਹੁੰਦੇ ਸਾਰਾ ਕੋਈ ਡਿਖਲੇ ਸੂੰ ਫਿਲਹਾਲ ਤਾਂ ਮੈਂ ਖੜ੍ਹਾ ਆਪਣੇ ਘਰ ਚੌਬਾਰੇ 'ਤੇ ਦੇਦੇ ਪਾਓ ਸੋ ਕਿਤਾਬਾਂ ਵੀ ਨਾਲ ਹਨ ਕਿਉਂਕਿ ਪੀ ਪੀ ਐੱਸ ਸੀ ਦੀ ਤਿਆਰੀ ਕਰਨੀ ਹੈ ਇਹ ਬੁੱਕਸ ਮੇਰੇ ਨਾਲ ਪੈਣ ਬਹਰਹਾਲ ਮੁਸਤਕਬਿਲ ਵੀ ਲਾਜ਼ਮੀ ਹੈ ਜੁਲਦੇ ਹੈ ਪ੍ਰੋਗਰਾਮ ਤਿਆਰੀ ਕਰਕੇ ਹਾਲੇ ਥਾਂ ਤੱਕ ਐਨਵੀ ਖੜ੍ਹਾ ਜੁਲ ਕੈਂ ਇਹ ਵਿਲਾਗ ਵਿੱਚ ਤੁਹਾਨੂੰ ਮਜ਼ਾ ਆਉਸੀ ਇਨਸ਼ਾਅੱਲਾ ਨੈਕਸਟ ਵਿਲਾਗ ਜਿਹੜਾ ਉਸੇ ਸਾਰਾ ਖਾਨ ਦੇ ਬਾਗ ਤੋਂ ਤੁਹਾਨੂੰ ਗੇਮ ਜੁਲ ਸੀ ਅੱਛਾ ਦੋਸਤੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਫੈਜ਼ ਖਾਨ ਦਸਤੀ ਸਾਹਿਬ ਮੇਰੇ ਨਾਲ ਮੌਜੂਦ ਹਨ ਸਰਦਾਰ ਮੀਰ ਚਾਕਰ ਖਾਨ ਦਸਤੀ ਸਾਹਿਬ ਵੀ ਪਹੁੰਚੇ ਹਨ ਸਾਰੇ ਪਿੱਛੇ ਹੁੰਦੇ ਪੈਣ ਅਸਾਂ ਉਹਨੇ ਕੋ ਨਾਲ ਗਿੱਧੀ ਵੀ ਆਪਣੇ ਰਿਹਾਇਸ਼ ਗਾਹ 'ਤੇ ਇਵੇਂ ਨਾ ਦਸਤੀ ਸਾਹਿਬ ਜੀ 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 ਰਸਤੇ ਦੇ ਬਾਰੇ ਆ ਕੇ ਸੋਲਿੰਗ ਦੇ ਬਾਰੇ ਆ ਕੇ ਸਾਰਾ ਕੁਝ ਠੀਕ ਹੈ ਮੈਂ ਇਹਦੇ ਰੋਡ ਦਾ ਐਕਸੀਡੈਂਟ ਰੁਕ ਗਿਆ ਫਾਈਨਲੀ ਦੋਸਤੋ ਅਸਾਂ ਫੈਜ਼ ਖਾਨ ਦਸਤੀ ਦੀ ਜਾ 'ਤੇ ਪਹੁੰਚ ਗਏ ਸਰਦਾਰ ਸਾਹਿਬ ਵੀ ਆ ਚੁੱਕੇ ਹਨ ਸਰਦਾਰ ਸਾਹਿਬ ਦਾ ਇਸਤਕਬਾਲ ਕੀਤਾ ਵੀ ਸੀ ਤੁਸੀਂ ਆਪ ਦੇਖ ਸੋ ਫੁੱਲ ਫੁੱਲ ਫੁੱਲ
सरदार सर इधर आइए मेरे फैज भाई ठीक है छोटे सरदार साहब छोटे सरदार मेरे दिखा मेरे नानी सानी बाबू जी देखिए थे सरदार मीर चादर खान दस्ती साहब अब्दुलरहमान खान दस्ती साहब इमरान खान दस्ती साहब नियाज खान दस्ती साहब व दीगर तमाम बिरादरी दे दोस्त अस्सलाम वालेकुम असा सब तो पहले फाइनली दोस्तों सरदार साहब बह गए फैज खान दस्ती साहब सरेकी अजरक पमेंदे पैन सरदार साहब नाल जेरे लोग आए हुए हैं और सरदार साहब को भी अजरक पवे मेरे इल्म में कोई ना ही सरदार साहब की आमद अगर होंदी तो मैं आप इन दा भरपूर इस्तकबाल करा ते उने बाद हाजी गुलाम सरवर खान दस्ती साहब को शादी दी मुबारकबाद देने अल्लाह पाक खुशा नसीब करे हमेशा नित खुशा हो इंशाल्लाह असा सरदार मीर चाकर खान दस्ती साहब की क्यादत है मुतहद और मुतफिक इंशाल्लाह इंशाल्लाह बहुत जल्द सरदार साहब को प्रोग्राम देसूं कोटदू दे विच मेरी रिहायश कोटदू है ये भी घर है मेरा तो उत्थे कोटदू मेरी ख्वाहिश है कि सरदार साहब की आमद होवे इंशाल्लाह प्रोग्राम देसूं और इत्थों दे दोस्तों को भी दावत देसूं बल्कि पूरी बिरादरी सरदार साहब बेहद मशहूर है कि इतना देर सफर करके शादी शिरकत की थी मेहरबान दिलो शुक्रिया अदा कर रहे और तमाम दोस्तों का शुक्रिया अदा कर जनाब सरदार आसिफ खान साहब अब्दुलरहमान खान साहब नियाज खान साहब लियाकत खान साहब मेरे बिरादरी दे इतने जेरे मकामी जितने दोस्त कबीले दे लोग है करन उन्हें दा गुलाम सरवर खान दा फैज खान दा फिदा हुसैन कोई था कोई नहीं तो हूँ अगर नाना भी नहीं तो वही कंजूसा तो से तालो के फिर उठो ही शुरू थे चौथी करूँ उन्हें दी मेहरबानी के नाल आज बिरादरी से कोई था याद किते मैं इतना हाजिर थे बिरावें दे नाल मिलते इतना ही खुशी थी क्योंकि मैं पहली दफा आया इतना मेरी मोहब्बत प्यार इज्जत मेरे बिरावें दी है मैं इंदा बिरावें दा सारे दा मशकूर हां शुक्रिया दुआ करे ना अल्लाह करे जिमें बाती है तेरा कबीला सारा एक जगह ते मुतहद है ते सारा माहौल है अल्लाह करे तुसा सारे रल ते पूरे पाकिस्तान दे जितनी असा दस्ती बलोचे ते सारे दस्ती दस्ती सेम गाल है असा बलोचे ते कोई साल दस्ती सरी ने बलोचिस्तान दस्ती सरी नो था असरे लोग आदे ने दस्ती बेन असा हिको को चीज इंशाल्लाह सही असरा हिको खुदा हिको अखिलकार हिको इस्लाम और हिको जरा ना सिर्फ मजाब है असा जरा ना बिरादरी तो बिलाई हिते थे इंशाल्लाह सा हिते थे रासू असर बिराक वाला तरह तरह की देवे आमीन आमीन मजीद अल्लाह ताला वजीर मुशीर बनावे इंशाल्लाह सही को ए दी कबलियत को देख ते मैं दुआ करे ना पया अल्लाह करे से जितनी दैते बाकी ना पैदा करे उन्हें बलवात दे ना पैदा करे इंशाल्लाह और सारे को मैं दरखास्त करे ना पया ਤੁਸੀਂ ਸਾਰੇ ਰਲ ਤੇ ਹੀ ਬਿਰਾ ਦੇ ਹੱਥ ਮਜ਼ਬੂਤ ਕਰੋ ਤੁਸੀਂ ਆਪਣੀ ਕੌਮ ਦੇ ਹੱਥ ਮਜ਼ਬੂਤ ਕਰੋ ਇਨਸ਼ਾ ਅੱਲਾਹ ਸੱਤਰ ਸਾਲ ਤੋਂ ਤੁਸੀਂ ਸਾਰੇ ਲੋਕ ਦੋਸਤਾਂ ਕੋਈ ਤੁਹਾਡੇ ਸਰਦਾਰੇ ਕੋ ਵੋਟ ਦੇਂਦੇ ਆਇਓ ਤੁਹਾਡਾ ਵੋਟ ਅਜ ਤੱਕ ਮੰਨਿਆ ਕਹੀ ਕਹਿਣੀ ਨਾ ਕਹੀ ਮੰਨਣਾ ਤੁਹਾਡਾ ਵੋਟ ਹੂੰ ਲੈ ਤੀਜੇ ਜਿਵੇਂ ਉਥੋਂ ਜਮਸ਼ੇਦ ਖਾਨ ਜਾਂ ਅਬਦੁਲਹਾਈ ਖਾਨ ਐਮ ਪੀ ਐਮ ਨੇ ਬਣ ਗਏ ਅਸੇਰੀ ਨਾਂ ਕੌਮ ਦਾ ਨਾਂ ਰੋਸ਼ਨ ਬਿਲਕੁਲ ਪੂਰੀ ਦੁਨੀਆ ਹੈ ਇਵੇਂ ਇੱਥੋਂ ਇੱਕ ਐਮ ਪੀ ਐਮ ਨੇ ਤੁਸੀਂ ਆਵੇ ਸੇ ਤੂੰ ਮੇਰੀ ਕੌਮ ਦਾ ਕੱਦ ਵਧਸੇ ਔਰ ਤੁਸਾਂ ਜੇ ਵੀ ਲੋਕ ਕੌਮ ਇਸਤੇ ਨਾਲ ਰਹਿੰਦੇ ਬਿਲਕੁਲ ਸਹੀ ਹੂੰ ਤਰ੍ਹਾਂ ਦੇ ਇੱਜ਼ਤ ਦੇ ਨਾਲ ਜ਼ਿੰਦਗੀ ਗੁਜ਼ਰੇ ਪਾ ਇਨਸ਼ਾ ਅੱਲਾਹ ਇਹ ਬੇਟ ਬੱਕਰੀ ਵਾਲੀ ਜ਼ਿੰਦਗੀ ਗੁਜ਼ਾਰਨ ਕਨ ਤਾਂ ਬੰਦਾ ਵਾਲ ਬਲੋਚੀ ਨਾ ਛੱਡੂ ਅਸਾਂ ਇਹ ਜਿਹੜੀ ਵੱਡੀ ਕੌਮ ਸੀ ਤੇ ਅਸਾਂ ਸਿਰੇ ਵੋਟਰ ਬੜੇ ਵਧਰ ਹੂੰ ਇਹ ਗੱਲ ਅੱਛੀ ਕੋਈ ਨਹੀਂ ਗੈਰਤਮੰਦ ਕੌਮ ਅੱਲਾਹ ਤਾਲਾ ਤੁਸੀਂ ਕੋ ਮਜ਼ੀਦ ਗੈਰਤ ਦੇਵੇ ਇਤਫਾਕ ਦੇਵੇ ਬਰਕਤ ਦੇਵੇ ਗੁਲਾਮ ਸਰਵਰ ਖਾਨ ਕੋ ਮੁਬਾਰਕ ਦਿੰਦਾ ਹਾਂ ਦਿਬਾਲ ਦੇ ਸ਼ਾਦੀ ਦੇ ਮੌਕੇ ਤੇ ਅੱਲਾ ਇਹਨਾਂ ਕੋ ਸਾਥ ਪੁੱਤਰੇ ਤਾਂ ਕਰੇ ਆਮੀਨ ਬਰਾਦਰੀ ਵਾਸਤੇ ਦੁਆ ਕਰੇ ਨਾ ਅੱਲਾ ਤਾਲਾ ਤੇ ਕੋ ਇਤਫਾਕ ਦੇ ਬਰਕਤ ਦੇਵੇ ਇਮਾਨ ਦੇਵੇ ਆਮੀਨ ਮੈਂ ਦੋ ਅੰਦਾ ਪੈ ਅੰਦਾ ਬਾਬਾ ਬੈਠੋ ਨਿਵੇਦਨ ਆ ਮੈਂ ਦੇਖਾ
अब गिलास तो चावा था मगर दुआ खान यार।